राम सरूपणखी जी की कहानी जबरा। जबरे का प्यो जुत्तियां सीऊं दा काम करदा। जबरे उन्हें दो भाई छोटा फौज च भर्ती हो गया। बड़े जबरे ने काम उठ लिया। गरीबी सी घर च, दो छोटियां भैणां ब्याहियां, तां प्यो मर गया, मां मर गई, ते कर्जे च जबरा चले गया। फौजी घर वाली नूं अपने क्वार्टरां च रामगढ़ रांची लै गया। जद वह मुड़दा उच्ची अड्डी दे सेंडल पा के लक नूं मरोड़ के बीहां च जद गेड़े दिंदी, ते पिंड दे जट जबरा तां हत्थां दीआं ब्याहियां सिद्धियां ना हुंदियां, ते उहदे छोटे भाई नूं सरदार सुरजन सिंह पिंड दे रम दी खातर कहण लग गए। सुना भाई फौजी आ, सुना भाई हौलदार आ, दिखा देगा रंब भोरा। रंब ही कहिंदे बस। ओ इन्ने च सूबेदार साहब, सूबेदार मेजर कहो मैनू, ओहनू कई सूबेदार मेजर कहिंदे, दरवाजे बैठे कई कहिंदे मेजर बन गया ओहदा बड़ा। मैं तैनू नहीं पता ओए सूबेदार मेजर है ओहदा की फर्क है, तैनू नहीं पता ताया। चल छद यार, जिहड़ा भी होवे रंब बहुत कायम रहा बई, जमा ही मैले अर्गी सी खून मैला कहते माल विच, पींदे गल्लां बातां करदे, पर पिंडों सुरजन चले गया। हुण बेड़े च भी ना आउंदा, जबरा कल्ला रह गया। जबरे दी घर वाली रह गई बाहर, जट्टां दी सौं सू के पिंड मुड़ जांदा, जबरे नूं मिलण भी नहीं। जबरे ने सीर सड़ के कम शरीर दा डाउन हो गया, सड़क ते बेलदार लग गया। कम तां सखाला सी, आमदन जबरे दी घट गई। लक्कड़ तिंबड़ चाहे दरख्त सक ला के लै आउंदा, पर घर दे खर्च होर वे सी। सीर दा काम करदा नूं कच दाणे दीआं बोरियां पईआं रहिंदियां, हथनी अर्गियां दो मझां हुंदियां, ते दो महीने महीना दो महीना ही कणक हुण तां लै के गुजारा हुंदे आ। बोरी आउंदी आ, मुक जांदी आ मझ। इक वार तां जद मझां दीआं गल्लां चलदियां बेहड़े, जिहदे मझ हुंदी उहदे वल कहिंदे तकड़ा बई, इह तां किसे कुछ घरां कोले मझां सी। बूटा हो गया जबरे दे, बूटा अडार हो रहा सी, खांदा पींदा कदालियां मारदा, बस उसे नूं देख के जबरा खुश। बूटा तां जबरे लई त्रिलोकी दी माया सी। बूटा सूल सी जिहदे चन्न सारे घर नूं बूटे वल देख के गल करदी। पुत दे सहारे मां खिड़ी कपांग हो हस, उहदे नाल तां जग च कोई नहीं, दोने मियां बीवी घरे बैठ के बूटे दीआं गल्लां करदे। बूटा तकड़ा हो रहा सी, हड्ड पैर खुले सी तकड़ा ती, हड्डां ते किन्ना मास सी, मूंह किन्ना भरिया सी, किन्ना चुस्ती फुर्तीला। मां बाप सुपने लब्भा, अच्छा पढ़ाया लै तू, देख सही भरिया लै ते तकड़ा लै। घर वाली तकड़े की गल करती, वह कहना बस जूले थले दिता लै, तकड़ा हो लैण दे, सड़क ते किते बेलदार लवाऊ। रात नूं रोटी टुप दा कम मुका के मंजिया ते पैंदे, बूटा लाचड़ जांदा। कदे प्यो दे कदे मंजे ते, कदे मां दे मंजे ते, कदे रिकॉर्ड गाउण दा मां नाल पिया हुंदा, प्यो दे मंजे ते जाण नूं जिद करदा, प्यो नाल हुंदा मां ते मंजे ते छाला मार। सुक्का सुक्का झिड़कदे वी इक रख जबरा कह रिहा सी, बूटा जवान हो जाए, मेरे सारे काम सांभ लू, हुण तां सुख नाल खासा हो गया, मेरे नाल घर दा निक्का मोटा सारा धंधा करवा दिंदा। मखत्यारो कहिंदी, अजे तां चौड़ करदा है, जद कम गल पिया फिर आउना नहीं याद आ, हुण इहनूं की पता कबीलदारी किन्नी आ, सानूं देख ला इउं फसिया कड़िकी च सारी उम्र, साह नहीं आया, भूत नहीं भुली रहिंदी आ। तेरी नाल तेजी तेरे नाल लंघी, इहदी इह जाणू हर किसे दी इक नाल जिंदगी थोड़ा हुंदी आ, मेरे पुत ने तां ऐश करनी है। मुख्तियारो नाल पै बूटे नूं बुक्कल जुड़, ऐश ऐश आपणे घरे देख ली तेरे सामणे आ, मामे ते जाऊ, मामा करदा सरदारी, पिंड च सारे ओहदी इज्जत मान करदे ने, ला जट्टां तों ला बाणियां तों कम दी कहिड़ा औख है, बस मंडियां दे रहिंदा, तिन लै लियां झूटियां चार वेचतियां, मामे ते ले जाऊ। चल मामे नूं छड्ड, आपां साले दे खाण जाणा, तूं किसे नूं खवा दिंदा, आपां की खवाउणा गरीबां ने। मैं तां ऊं गल करदा वी आपां ओहदी सरदारी तों की लैणा, आपां आपदी गल करिए, मेरे मच्छदा भाई तों तूं लै देख ला फिर ओही गल ना, देख की संभाल के बोलिया कर, मेरे भाई तू मचदा, तू देखो ताहा दी ताहा चढ़ी जांदी नासा ते मारू। बैठे बैठे दोने लड़ पे, बूटा खिड़खिड़ करके हसया जब बूटा हसया, जबरे ने जफा पा लिया, तेरी बेबे बोलती नहीं हो मेरे नाल हुण। मुख्तियार बोली ना, सुती भी नहीं सी, मैं कहा सुनदी है, हां दस की है सुन नू। एक बूटे नू बकरी ना लै दीए, बकरी का की करना है, खेतां ते वट्टां ते चार लिया करू बकरी, मुंडिया
ਨਾਲ ਰਲਾ ਦੇਣਗੇ, ਉਹ ਤਾਂ ਵੀ ਜਾਂਦਾ ਹੀ ਆ ਬਾਹਰ ਦਾ ਸਿਆਣੂ ਹੋ ਜੂ, ਇੱਥੇ ਤਾਂ ਜਵਾਕਾਂ ਨਾਲ ਮੱਥਾ ਮਾਰਦਾ ਸਾਰਾ ਦਿਨ, ਉਹ ਆਪਣਿਆਂ ਨੀ ਸਮਾਨ ਪੂਰਾ ਹੋਣਾ, ਬੱਕਰੀ ਗਵਾ ਕੇ ਆਜੂ, ਹਾਲੇ ਇਹਦੀ ਉਮਰ ਕਿਹੜੀ ਆ, ਹਾਲੇ ਤਾਂ ਆਪਾਂ ਆਪਣਾ ਇਹ ਮੇਮਣਾ ਜਿਹਾ, ਉਹ ਹੱਸੀ ਤੇ ਫਿਰ ਬੂਟੇ ਦੇ ਉੱਪਰ ਪਿਆਰ ਨਾਲ ਜੱਫਾ ਪਾ। ਹੁਣ ਇਹ ਖੇਤੀ ਜਾਣ ਲੱਗੇ ਫੇਰ ਫੇਰ ਹੀ ਬਾਲਾਊ ਖੇਤੀ ਦੇ ਕੰਮ ਦਾ ਮੰਜੇ ਤੇ ਪਿਆ ਬੋਲਿਆ, ਉਹਨੂੰ ਬੂਟਾ ਸੀਰੀ ਲੱਗਦਾ ਸੀ ਤਕੜਾ ਕਰਕੇ ਭੇਜਣ ਤੇ ਖੇਤੀ ਦਾ ਵੱਲ ਆਜੂ। ਮੈਂ ਦੱਸਾਂ, ਹਾਂ ਮੈਂ ਇਹ ਜਵਾਕ ਨੂੰ ਜੱਟਾਂ ਦੇ ਬਸ ਨੀ ਪਾਉਣਾ, ਕਿਉਂ ਮਾੜਾ ਕੰਮ ਆ, ਪਿਓ ਦਾਦੇ ਨੇ ਕੀਤਾ, ਸਾਰੀ ਦੁਨੀਆਂ ਕਰੀ, ਇਹਦੇ ਖੇਤੀ ਦਾ ਕੰਮ ਬਹੁਤ ਕਾਇਮ ਹੈ, ਜਿੰਨਾ ਚਿਰ ਮੈਂ ਖੇਤੀ ਕਰਦਾ ਸੀਰ ਤੇ ਰਿਹਾ, ਦੇ ਲਾ ਹਫਨੀ ਆ ਰਹੀਆਂ, ਮੱਝਾਂ ਰਹੀਆਂ ਨੇ, ਕਣਕ ਦੀਆਂ ਬੋਰੀਆਂ ਧਾਂਕਾਂ ਲੱਗੀਆਂ ਰਹੀਆਂ ਨੇ, ਹੁਣ ਕਣਕ ਮੁੱਕਦੀ ਦਾ ਨੀ ਪਤਾ ਲੱਗਦਾ, ਜਦੇ ਬੁਰਾ ਹਾਲ ਹੋ ਜਾਂਦਾ, ਬੇਲਦਾਰੀ ਚ ਮੈਂ ਕੀ ਖੱਟ ਲਿਆ, ਸਰੀਰ ਮੇਰਾ ਕੰਮ ਨੀ ਕਰਦਾ ਤਾਂ ਬੇਲਦਾਰੀ ਤੇ ਲੱਗਿਆ, ਫਿਰ ਲਾ ਕੇ ਲਾਲ ਝੰਡੀ ਜੀ ਫਿਰੀ ਜਾਂਦੇ ਹਾਂ ਅਸੀਂ, ਪੈਸਾ ਕੋਈ ਨੀ ਮਿਲਦਾ। ਮੈਂ ਕੋਈ ਕੰਮ ਹੈ, ਨਾਉਣ ਨੀ ਧੋਣ ਨੀ ਸੁਰਤ ਨੀ ਰਹਿੰਦੀ, ਅਗਲੇ ਨੂੰ ਸਾਰੀ ਉਮਰ ਹਨੇਰਾ ਢੋਂਦਾ, ਫਿਰ ਹੁਣ ਦਫ਼ਤਰ ਚ ਬਿਠਾਏਗੀ ਇਹਨੂੰ, ਹੋਰ ਕੀ ਕਰੂਗਾ ਇਹ, ਮੈਂ ਤਾਂ ਇਹਨੂੰ ਪੜ੍ਹਾਉਣਾ ਹੈ, 10 ਜਮਾਤਾਂ ਪਾਸ ਕਰਾਉਣੀਆਂ, ਨੌਕਰੀ ਜਿਹੜਾ ਮਾਮਾ ਆਪੇ ਦਵਾਊ, ਜਿਹੜਾ ਫਸ ਗਿਆ ਕਿਸੇ ਕਿਤੇ, ਸਾਰੀ ਉਮਰ ਮੌਜਾਂ ਕਰੂ। ਹੱਸਣ ਲੱਗ ਗਈ, ਹੱਸਣ ਦੀ ਗੱਲ ਨੀ, ਆਪਾਂ ਇਹਨੂੰ ਪੜ੍ਹਾਵਾਂਗੇ, ਕਿੰਨੇ ਮੁੰਡੇ ਪੜ੍ਹਦੇ ਆ ਆਪਣੇ ਛੱਪੜੀ ਵਿਹੜੇ ਦੇ, ਕਈ ਤਾਂ 10ਵੀਂ ਪਾਸ ਕਰ ਗਏ, ਕਈ ਕਿੰਨੇ ਕਾ ਸਾਰੇ ਧੱਕੇ ਕਰਦੇ ਫਿਰਦੇ ਆ, ਇਹਨੂੰ ਵੀ ਨੌਕਰੀ ਨੀ ਮਿਲਣੀ, ਨਹੀਂ ਮਿਲੂ, ਮਿਲ ਜੂ ਨੌਕਰੀ ਨੀ, ਇਸਦਾ ਪੜ੍ਹਾਉਣਾ। ਪ੍ਰਾਇਮਰੀ ਸਕੂਲ ਚ ਜਦ ਪੜ੍ਹਨ ਲੱਗਿਆ ਬੂਟਾ, ਗੱਲ ਨਾ ਮੂੰਹੋਂ ਕੱਢਣ ਦਿੰਦਾ, ਬੂਟਾ ਸਵਾਲ ਕੱਢਦਾ ਤੇ ਬੁਰੇ ਹਾਲ ਕਰ ਦਿੰਦਾ ਮਾਸਟਰਨੀਆਂ ਦੇ, ਮਾਸਟਰੀਆਂ ਕਹਿੰਦੀਆਂ ਦਿਮਾਗ ਕਾਹਦਾ ਹੈ ਮੁੰਡੇ ਦਾ, ਗੱਲ ਨਾ ਬੋਲਣ ਦਾ ਬੂਟਾ ਠਾ ਦੇ ਕੇ ਮੋਨੀਟਰ ਬੂਟਾ ਬਣਿਆ ਹੋਇਆ। ਨਾਲ ਜਿਹੜੇ ਬੇਲਦਾਰ ਕੰਮ ਕਰਦੇ ਉਹ ਚੋਰੀਓ ਲੁੱਕ ਚੱਕ ਕੇ ਵੇਚਦੇ, ਬਜਰੀ ਦੀਆਂ ਬੋਰੀਆਂ ਭਰਾ ਕੇ ਚੁਕਾਉਂਦੇ, ਜਬਰਿਆਂ ਨੇ ਕਦੇ ਇਹ ਕੰਮ ਨਾ ਕਿਤੇ ਨਾਲ ਦੇ ਕਹਿੰਦੇ ਤੂੰ ਵੀ ਕਰ ਲਿਆ ਕਰ, ਸਾਲਾ ਭੁੱਖਾ ਮਰਦਾ, ਨਾ ਬਈ ਆਪਾਂ ਨੀ, ਆਪਾਂ ਤਾਂ ਇਹ ਕੰਮ ਜਮਾ ਹੀ ਗਲਤ ਹੈ, ਦਰਗਾਹ ਚ ਜਾ ਕੇ ਲੇਖਾ ਦੇਣਾ, ਐਵੇਂ ਪਾਪਾਂ ਦੇ ਭਾਗੀ ਹੋਵਾਂਗੇ, ਸਾਬਤ ਨਾਲ ਅੱਧੀ ਚੰਗੀ ਹੱਕ ਦੀ ਖਾਣੀ ਹੈ, ਮਰ ਫਿਰ ਭੁੱਖਾ ਮਰ, ਮਰਨ ਪਿੱਛੋਂ ਦੇਖਿਆ ਸੱਚ ਕੀ ਹੈ ਤੇ ਝੂਠ ਕੀ ਹੈ, ਜਦ ਇੱਥੋਂ ਤੁਰ ਗਿਆ ਤੁਰ ਗਿਆ, ਹੁਣ ਤਾਂ ਔਖਾ ਹੈ ਹਾਂ ਭਰਾਵਾ, ਉਹ ਦਿਨ ਆਪਾਂ ਜੰਮੇ ਅੱਧੀ ਤਾਂ ਲੰਘ ਗਈ, ਅੱਧੀ ਰਹਿੰਦੀ ਆਪੇ ਰੱਬ ਦਊ, ਇਹ ਨੀ ਕੰਮ ਕਰਨਾ। ਉਹ ਦਿਨ ਤੇ ਆ ਦਿਨ ਜਦ ਕਣਕ ਖੇਤਾਂ ਚ ਪੱਕਣ ਤੇ ਆਈ ਹੁੰਦੀ ਤੇ ਡੰਗ ਪੂਰਾ ਕਰਨੇ ਜ਼ਿਮੀਦਾਰ ਫਸਲ ਦੀ ਨਿਕਲਦੀ, ਪਰ ਹਰ ਸਾਲ ਘਟਦਾ ਗਿਆ ਕੰਮ, ਔਖਾ ਹੁੰਦਾ ਗਿਆ, ਇਸ ਵਾਰ ਕਣਕ ਮੁੱਕਦੀ। ਕਰਮ ਸਿੰਘ ਦੇ ਕੋਠੇ ਰਾਮਗੜ੍ਹ ਤੋਂ 1.5 ਮੀਲ ਦੂਰ ਉਹਨਾਂ ਦਾ ਪੁਰਾਣਾ ਕਰਸੀ ਪਿੰਡ ਦੇ ਵਿੱਚ, ਤੇ ਜਦ ਸੜਕ ਨਿਕਲੀ ਤਾਂ ਮੁਰੱਬੇਬੰਦੀ ਹੋ ਗਈ, ਖੇਤਾਂ ਚ ਘਰ ਪਾ ਲਿਆ, ਵੱਡਾ ਘਰ, ਕਰਮ ਸਿੰਘ ਦਾ ਪਿੰਡਾਂ ਚ ਨੌ, ਕਰਮ ਸਿੰਘ ਬਿਆਜੂ ਪਹਿਦਲ, ਵੱਡੇ ਦਰਵਾਜ਼ੇ ਤੇ ਕਰਮ ਸਿੰਘ ਦਾ ਲੈਣ ਦੇਣ ਚੱਲਦਾ, ਕਣਕ ਮੁੱਕੀ ਘਰੇ ਜਬਰਾ ਕਰਮ ਸਿੰਘ ਦੇ ਚਲੇ ਗਏ। ਕਰਮ ਸਿੰਘ ਦੇ ਪਿੰਡ ਦੇ ਥੜੇ ਟੁੱਟੇ ਕਿਸਾਨਾਂ ਨੂੰ ਵੀ ਗਰਜ ਪੈਂਦੀ, ਛੋਟੇ ਜ਼ਿਮੀਦਾਰ ਵੱਡੇ ਜ਼ਿਮੀਦਾਰ ਜਿੰਨੇ ਵੀ ਘਰ ਦੇ ਵੜਦੇ ਉਹ ਕਰਮ ਸਿੰਘ ਦੇ ਗੱਲ ਚਲੀ ਜਾਂਦੀ। ਅੱਜ ਜਬਰਾ ਕਰਮ ਸਿੰਘ ਦੇ ਜਾਣ ਲੱਗ ਪਿਆ, ਦੁਪਹਿਰ ਦਾ ਵੇਲਾ, ਮੌਸਮ ਠੰਡ ਬਿਲਕੁਲ ਨੀ ਰਹਿ ਗਈ, ਗਰਮੀ ਵੀ ਚੰਗੀ ਤਰ੍ਹਾਂ ਸ਼ੁਰੂ ਨਹੀਂ ਸੀ, ਨਾ ਚੱਜਦੀ, ਨਾ ਬੜਾ ਵਧੀਆ ਜਿਹਾ ਮੌਸਮ। ਜਬਰਾ ਸੋਚਦਾ ਵੀ ਕਰਮ ਸਿੰਘ ਕੋਠਿਆਂ ਵਿੱਚ ਹੀ ਮਿਲ ਜਾਵੇ, ਚੰਗਾ ਕਿਤੇ ਛੁੱਟੀ ਲਈ ਹੋਵੇ, ਐਵੇਂ ਨਾ ਜਾਵੇ, ਉਹਨੂੰ ਇਹ ਡਰ ਸੀ ਕਰਮ ਸਿੰਘ ਜਵਾਬ ਨਾ ਦੇ ਦੇਵੇ। ਤੁਰਦਾ ਤੁਰਦਾ ਕਰਮ ਸਿੰਘ ਬਖਰੈਣ ਥੱਲੇ ਤਖ਼ਤ ਪੋਸ਼ ਤੇ ਬੈਠਾ ਗਰਨੇ ਕਰਦਾ, ਜਬਰੇ ਨੇ ਕੋਠਿਆਂ ਵੱਲ ਡੰਡੀ ਨੂੰ ਜਬਰੇ ਨੂੰ ਆਉਂਦਿਆਂ ਦੇਖ ਕੇ ਕਰਮ ਸਿੰਘ ਨੂੰ ਪਤਾ ਲੱਗ ਗਿਆ ਵੀ ਅੱਜ ਹੀ ਬੰਦੇ ਨੂੰ ਪਤਾ ਲੱਗ ਜਾਂਦਾ ਹੈ ਕੀ ਕਰਨਾ ਹੁੰਦਾ। ਜਬਰੇ ਨੇ ਗੱਲ ਜੀ ਤੋਰ ਨੂੰ ਦਰਵਾਜ਼ੇ ਚ ਵਿਹੜੇ ਚ ਆਖਿਆ, ਕੁੱਤਾ ਤਾਂ ਨੀ ਕੋਈ ਬਾਬਾ, ਕੁੱਤਾ ਜੇ ਹੋਊ ਤੈਨੂੰ ਵੱਢ ਵੀ ਲਊ, ਫੇਰ ਕੀ ਆ ਤੁਰਿਆ। ਜਮਾਂ ਕੋਲ ਆ ਕੇ ਜਬਰੇ ਨੇ ਫੇਰ ਸਤਿ ਸ੍ਰੀ ਅਕਾਲ ਦੁਆਰਾ, ਸਤਿ ਸ੍ਰੀ ਅਕਾਲ ਕਰਨਾ ਕਰਦਾ ਰਿਹਾ ਕਰਮ ਸਿੰਘ ਨੇ, ਸਤਿ ਸ੍ਰੀ ਅਕਾਲ ਦਾ ਜਵਾਬ ਨੀ। ਇੱਧਰ ਕਿਵੇਂ ਫਿਰਦਾ ਤੂੰ, ਬਸ ਬਾਬਾ ਤੇਰੇ ਕੋਲ ਆਇਆ ਸੀ, ਮੇਰੇ ਕੋਲ ਪਹਿਲਾਂ ਤਾਂ ਨੀ ਕਰਿਆ, ਕੋਈ ਗੱਲ ਹੋਣੀ ਹੈ, ਗੱਲ ਤਾਂ ਹੈਗੀ, ਗੱਲ ਹੀ ਦੱਸ ਦਿੰਦਾ, ਖੜਾ ਕਿਉਂ ਆ, ਬਹਿ ਜਾ ਉੱਥੇ ਲੱਕੜ ਦੇ ਮੁੱਢ ਤੇ, ਜਾਂ ਇੱਟ ਲੈ ਲੈ। ਡਬਲ ਇੱਟ ਤੇ ਜਬਰਾ ਬਹਿ ਗਿਆ, ਹੁਣ ਦੱਸ ਦੱਸਣਾ ਕੀ ਹੈ ਬਾਬਾ, ਦਾਣਾ ਨੀ ਘਰੇ ਇੱਕ ਵੀ, ਖਾਣ ਨੂੰ ਬੋਰੀ ਨੀ, ਕਣਕ ਦੀ ਦੇ ਔਖੀ ਸਵਾਲੀ, ਕਣਕ ਆ ਹੋਰ ਮਖਿਆ ਬਾਬੇ ਕੋਲ ਚੱਲਦੇ ਆ, ਉਹ ਹੀ ਪਾਊ ਪੱਲੇ, ਖੈਰ ਕਣਕ ਐਡੀ ਛੇਤੀ ਮੁਕਾ ਲਈ, ਇੱਕ ਤੂੰ ਇੱਕ ਤੇਰੀ ਧੀਵੀ, ਦੋ ਚਾਰ ਜਵਾਕ ਹੋਣਗੇ, ਜਵਾਕ ਤਾਂ ਇੱਕੋ ਹੀ ਆ ਬੂਟਾ, ਮੁੰਡਾ 5-6 ਸਾਲ ਦਾ ਜੀ, ਹਾਂ ਇਹੀ ਕਹਿਣਾ, ਤਿੰਨਾਂ ਜੀਆਂ ਨੇ ਕਣਕ ਵੀ ਮੁਕਾ ਲਈ, ਖਰਚ ਤਾਂ ਕੋਈ ਨੀ ਬਾਬਾ, ਬਸ ਬਸ ਸੜਕ ਤੋਂ ਤਨਖਾਹ ਜਿਹੜੀ ਮਿਲਦੀ ਆ ਉਹਦੇ ਨਾਲ ਆਈ ਚਾਈ ਚੱਲਦੀ ਆ, ਪੈਸੇ ਮਿਲਦੇ ਨੇ, ਖੱਡੀ ਵੜ ਜਾਂਦੇ ਨੇ, ਪਿਓ ਵੇਲੇ ਦੀ ਇਕੱਠੀ ਕਣਕ ਲਈ ਸੀ, ਪਿੜਾਂ ਵੇਲੇ ਦੀ
ਬਸ ਹੁਣ ਤਾਂ ਚੱਲ ਗਈ ਮੁੱਕ ਗਈ ਹੁਣ ਤੇ ਫੇਬਰੀ ਕੀ ਕਰਨੀ ਆ ਤੂੰ ਦੋ ਮਹੀਨੇ ਵਾਸਤੇ ਮਨ ਕਣਕ ਨੀ ਮੁੱਕਦੀ ਮੈਂ ਕਿਹਾ ਇਹਦਾ ਕੀ ਪਤਾ ਬਾਬਾ ਤਨਖਾਹ ਕਦ ਆ ਜਾਵੇ ਬੋਰੀ ਬਿਨਾ ਨਹੀਂ ਸਰਦਾ ਤੂੰ ਬੋਰੀ ਦਾ ਕਰ ਬਾਬਾ ਹੀਲਾ ਚੰਗਾ ਐ ਕਹਿ ਕਰ ਲੈਂਦੇ ਆ ਕਰਨਾ ਰੋਕ ਕੇ ਕਰਮ ਸਿੰਘ ਉਹਦੇ ਵੱਲ ਝੱਕ ਗਿਆ ਤੂੰ ਔਖਾ ਨਾ ਹੋ ਔਖਾ ਸੌਖਾ ਇਉਂ ਕਰ ਹੋਰ ਕਰ ਇੱਕ ਕੰਮ ਸੌ ਰੁਪਈਆ ਵੀ ਨਾਲ ਹੀ ਲੈ ਲੈ ਨਾਲ ਬੋਰੀ ਲੈ ਲੈ ਜਾ ਜੀਕਰ ਇਕੱਠੇ ਮੋੜਦੀ ਬਸ ਕਣਕ ਦੇ ਪੈਸੇ ਵੀ ਤੇ ਸੌ ਵੀ ਜਬਰਾ ਫਿਕਰਾਂ ਚ ਪੈ ਗਿਆ ਉਹਨੇ ਕਿਹਾ ਵੀ ਇਹ ਕੀ ਗੱਲ ਮੈਂ ਤਾਂ ਕਣਕ ਲੈਣ ਆਇਆ ਸੀ ਚੱਲ ਕੋਈ ਨਾ ਜੇ ਸੌ ਮਿਲ ਜੂ ਝੱਗਾ ਚੁੰਨੀ ਮੁੱਖ ਤਿਆਰ ਉਹਦਾ ਬਣਾ ਲਾਂਗੇ ਆਪਾਂ ਲੈ ਆਵਾਂਗੇ ਤਿਆਰੀ ਕਰ ਲਾਂਗੇ ਪਰ ਕੱਪੜਾ ਲੱਤਾ ਲੈ ਆਵਾਂਗੇ ਚੰਗਾ ਠੀਕ ਆ ਬਾਬਾ ਸੌ ਵੀ ਦੇ ਦੇ ਚੰਗਾ ਫਿਰ ਦਿਨ ਸ਼ੇਰ ਦੇ ਨਾਲ ਆਊ ਮੈਂ ਪਿੰਡ ਚਰਨੀ ਬਾਣੀਏ ਦੀ ਦੁਕਾਨ ਤੇ ਲਿਫਟ ਕਰ ਲਾਂਗੇ ਨਹੀਂ ਮੈਂ ਬਹੀ ਮੈਂ ਲਿਆ ਚਰਨੇ ਦੀ ਹੱਟ ਤੋਂ ਹੀ ਬੋਰੀ ਚੁਕਾ ਲੈਣਾ ਤੈਨੂੰ ਬੋਰੀ ਦੀ ਕਿਹੜੀ ਗੱਲ ਹੈ ਕਣਕ ਦਾ ਆਮ ਭਾਅ 150 ਤੋਂ ਥੱਲੇ ਸੀ ਕਰਮ ਸਿੰਘ ਨੇ ਪੌਣੇ 200 ਲਿਖਤਾ ਕੁਇੰਟਲ ਦਾ 100 ਨਗਦ ਸਾਰੀ ਲਿਖਤ 300 ਰੁਪਏ ਦੀ ਹੋਊ 2 ਰੁਪਏ ਸੈਂਕੜੇ ਮਹੀਨੇ ਦਾ ਵਿਆਜ ਇਹ ਵੀ ਦੱਸਦਾ 6 ਮਹੀਨੇ ਪਹਿਲੇ ਵਿਆਜ ਉਦੋਂ ਤੋਂ ਵਿਆਜ ਦੀ ਗੱਲ ਚੱਲੂ 6 ਮਹੀਨੇ ਕੋਈ ਵਿਆਜ ਤੱਕ ਤੱਕ ਹੋ ਗਈ ਜਬਰਾ ਪਿੰਡ ਨੂੰ ਆ ਗਿਆ ਡੂੰਘੀ ਅੱਖ ਨੂੰ ਵੀ ਕਰਮ ਸਿੰਘ ਆ ਗਿਆ ਚਰਨੇ ਦੀ ਦੁਕਾਨ ਤੇ ਕਰਮ ਸਿੰਘ ਨੂੰ ਉਡੀਕਦਾ ਸੀ ਬਹੀ ਤੇ ਬੂਠਾ ਲੱਗ ਗਿਆ ਬੋਰੀ ਦੇ ਤੀ 100 ਦੇ ਅਪ੍ਰੈਲ ਦਾ ਮਹੀਨਾ ਚੜਿਆ ਸਕੂਲ ਚ ਮੁੰਡੇ ਕੁੜੀਆਂ ਦਾਖਲ ਹੋਣ ਲੱਗੇ ਬੂਟਾ ਵੀ ਪਹਿਲਾਂ ਦਾਖਲ ਹੋਣਾ ਸੀ ਬੱਲੇ ਬੱਲੇ ਕਰਾਈ ਪਈ ਤਾਂ ਬੂਟਾ ਸਕੂਲ ਚ ਬਹੁਤ ਪੜ੍ਹਦਾ ਬੂਟੀ ਦੀ ਭੈਣ ਜੀ ਸਵੇਰੇ ਨਵਾਂ ਸਬਕ ਪੜ੍ਹਾਉਂਦੇ ਤਾਂ ਖੜਾ ਹੋ ਕੇ ਯਾਦ ਕਰਨ ਲਈ ਕਹਿੰਦੇ ਖੜੇ ਰਹਿੰਦੇ ਬਾਕੀ ਤਾਂ ਜਵਾਕ ਬੂਟਾ ਠਾ ਯਾਦ ਕਰ ਦਿੰਦੇ ਬੂਟਾ 3 ਪਾਸ ਕਰ ਗਿਆ 3 ਸਾਲ ਹੋ ਗਏ ਰੁਪਈਆ 600 ਹੋ ਗਿਆ ਤੇ ਜਬਰੇ ਤੇ ਮੁੜਿਆ ਨਾ ਜੁਬਰੇ ਨੂੰ ਬੂਟੇ ਨੂੰ ਪੜ੍ਹਾਉਣ ਦਾ ਚਾਅ ਸੀ ਮੁਖਤਿਆਰੋ ਤਾਂ ਮੁਖਤਿਆਰੋ ਨੂੰ ਉਦੋਂ ਦੂਣਾ ਚਾਅ ਸੀ 3 ਸਾਲਾਂ ਚ ਪੈਸਾ ਨਾ ਮੋੜ ਹੋਇਆ ਤੇ ਰੁਪਈਆ ਜਦ 600 ਹੋ ਗਿਆ ਤੇ ਜਦ ਵੀ ਕਿਤੇ ਪੂਰੇ ਕਰਮ ਸਿੰਘ ਮਿਲਦਾ ਜਬਰ ਸਿਆ ਵਿਆਜ ਦੀ ਰਕਮ ਤਾਂ ਮੋੜਦਿਆ ਕਰ ਅਸਲ ਰਕਮ ਜਦੋਂ ਹੋਈ ਉਦੋਂ ਤਾਰ ਦੀ ਜਬਰਾ ਖੁਸੇ ਜਾਊਗਾ ਕਰਨ ਰਕਮ ਤਾਂ ਜਿੱਦਾਂ ਮੋੜੀ ਸਰਦਾਰ ਜੀ ਹੁਣ ਇਕੱਠੀ ਉਹ ਮੋੜਾਂਗੇ ਬਸ ਦੰਦਾ ਚ ਜੀਵਾ ਲਾ ਦੇਵਾਂਗੇ ਉਹ ਬਹੁਤ ਕੋਸ਼ਿਸ਼ ਕਰਦਾ ਕਿ ਕਰਮ ਸਿੰਘ ਦਾ ਜਿਹੜੀ ਕੋਈ ਗੱਲ ਬਣੇ ਪਰ ਬਣਦੀ ਨਾ ਪੈਸਾ ਟੁੱਟਦਾ ਗਿਆ ਅਖੀਰ ਹਾੜੀ ਨੂੰ ਹਿਸਾਬ ਕਰਨ ਲਈ ਕਰਮ ਸਿੰਘ ਨੇ ਜਬਰ ਨੂੰ ਜਬਰੇ ਨੂੰ ਚਰਨੀ ਦੀ ਹੱਟ ਤੇ ਬੁਲਾਇਆ ਹਿਸਾਬ ਕਰਨ ਤੋਂ ਪਹਿਲਾਂ ਖੁਦ ਵੀ ਜਬਰੇ ਦੇ ਘਰ ਤੇ ਨਿਬੜ ਜਾਇਆ ਤਾਂ ਜਦ ਵੀ ਗੱਲ ਚੱਲਦੀ ਕਰਮ ਸਿੰਘ ਨੂੰ ਤਾੜ ਕੇ ਕਰਮ ਸਿੰਘ ਕਹਿੰਦਾ ਤਾਂ ਮੂਹਰੇ ਕਹਿੰਦਾ ਐਤਕੀ ਹਿਸਾਬ ਕਰ ਹੀ ਦੇਣਾ ਨਿਬੇੜ ਦੇਣਾ ਸਰਦਾਰ ਜੀ ਤੇਰਾ ਨਾ ਭਾਈ ਐਤਕੀ ਹਿਸਾਬ ਤੁਹਾਨੂੰ ਕਰਨਾ ਪੈਣਾ ਐਤਕੀ ਥੋੜਾ ਬਹੁਤਾ ਦਿਓ ਵੀ ਨਾਲੇ ਹੱਥ ਪੱਲਾ ਝਾੜੋ ਮੁਖਤਿਆਰੋ ਦੇਤੀ ਹਰ ਵਾਰੀ ਉਹਨਾਂ ਦੇ ਘਰੇ ਤੀਜੇ ਸੂਈ ਗਾਂ ਵੱਲ ਕਰਮ ਸਿੰਘ ਦੀ ਨਿਗਾਹ ਜਾਂਦੀ ਗਾਂ ਜਿਹਦੇ ਮਗਰ 2 ਮਹੀਨਾ ਬੱਚਾ ਸੀ ਤੁਰਦੀ ਫਿਰਦੀ ਅਵਾਰਾ ਬੱਚੀ ਜਬਰੇ ਨੇ ਘਰ ਲਿਆ ਬੰਨੀ ਸੜਕ ਤੋਂ ਆਉਂਦਾ ਉਹਦੇ ਲਈ ਹਰਾ ਲੈ ਆਉਂਦਾ ਤੇ ਮੁਖਤਿਆਰੋ ਕਿਤੇ ਤੂੜੀ ਦੀ ਪੰਡ ਲਿਆਉਂਦੀ ਵੱਡੇ ਘਰ ਚ ਬੰਨੀ ਰਹਿੰਦੀ ਬੱਛੀ ਘਰ ਚ ਬਹਿੰਦੀ ਤੇ ਮੁਖਤਿਆਰੋ ਧੀਆਂ ਗੂ ਪਾਲੀ 3 ਸੂਏ ਉਹਨੇ ਉਹ ਉਹਨਾਂ ਦੇ ਘਰੇ ਸੂਈ 3 ਬਾਰੇ ਬੱਚੇ ਤੇ ਕਰਮ ਵਾਲੀ ਗਊ ਸੀ ਜਬਰਾ ਹੱਥ ਨੇ ਚਰਨੀ ਦੀ ਹੱਟ ਤੇ ਗਿਆ ਤਾਂ ਕਰਮ ਸਿੰਘ ਨੇ ਪਹਿਲਾਂ ਹਾਲ ਚਾਲ ਜਿਹਾ ਪੁੱਛਿਆ ਜਬਰਾ ਦੇਹਲੀਆਂ ਤੋਂ ਬਾਹਰ ਹੀ ਪੈਰਾਂ ਭਰ ਬਹਿ ਗਿਆ ਕਰਮ ਸਿੰਘ ਬਹੀ ਤੇ ਖੋਲਣ ਲੱਗਾ ਚਰਨੇ ਨੇ ਜਬਰੇ ਨੂੰ ਦੇਹਲੀ ਦੇ ਅੰਦਰ ਆ ਕੇ ਬੈਠਣ ਲਈ ਕਿਹਾ ਬਹੀ ਖੋਲ ਕੇ ਕਰਮ ਸਿੰਘ ਨੇ ਚਰਨੀ ਦੇ ਮੂਹਰੇ ਦੱਸਦੀ ਲੈ ਬਈ ਸੇਠਾ ਪਹਿਲਾਂ ਹਿਸਾਬ ਦੱਸ ਦੇ ਹੁਣ ਤਾਈ ਤਾਂ ਪੂਰਾ ਟੋਟਲ ਕਰਦੇ ਨਾਲੇ ਇਹਨੂੰ ਸ਼ੱਕ ਨਾ ਰਹਿ ਜੇ ਸ਼ੱਕ ਨੂੰ ਕੀ ਆ ਬਾਬਾ ਕਰਮ ਸਿੰਘ ਜਿੰਨੇ ਬਣਦੇ ਠੀਕ ਹੈ ਕੱਲੀ ਇੰਗ ਦਾ ਕੋਈ ਸਹਾਰਾ ਹੁੰਦਾ ਇੱਥੇ ਤਾਈ ਕਾਹਨੂੰ ਪਹੁੰਚਦੀ ਗੱਲ ਹੋਰ ਵੀ ਭਾਈ ਸ਼ਾਬਾਸ਼ ਜਿਹੜੀ ਇੰਨੀ ਜਨਾਨ ਰੱਖੀ ਥੋੜਾ ਚਿਰ ਹੋਰ ਲੰਘਾ ਦੋ ਹੁਣ ਜਬਰਾ ਕਹਾਣੀ ਜੀ ਪਾਉਣ ਲਾਂਘਾ ਲੰਘਣ ਦੀ ਖੁਸ਼ੀ ਨਾ ਭਾਈ ਸੋਚੀ ਹੁਣ ਐਤ ਕੀ ਤਾਂ ਨਵੇੜ ਹੀ ਦੇ ਬਸ ਆ ਹੁਣ ਸੇਠ ਸਾਹਿਬ ਕਰ ਦਿੰਦਾ ਸਾਹਿਬ ਤੈਨੂੰ ਦੱਸ ਦਿੰਦੇ ਡੱਕੋ ਡਾਲ ਐਤ ਕੀ ਤਾਂ ਕਿਵੇਂ ਨਾ ਕਿਵੇਂ ਔਖਾ ਸੌਖਾ ਮੈਂ ਬਿਆਨਾ ਫੜੀ ਬੈਠਾ ਭੂਏ ਦਾ ਸੌਦਾ ਹੋ ਗਿਆ ਰਕਮ ਇਕੱਠੀ ਕਰਨੀ ਹੈ ਨਹੀਂ ਤਾਂ ਐਵੇਂ ਕਹਿੰਦਾ ਤੈਨੂੰ ਕਹਿੰਦੇ ਨੀ ਸੀ ਅਸੀਂ ਉਹਦੀ ਗੱਲ ਖਚਰੀ ਸੀ ਜਬਰਾ ਸਮਝਦਾ ਸੀ ਖੈਰ ਉਹਦੀ ਰਕਮ ਤਾਂ ਦੇਣੀ ਸੀ ਪਰ ਹੁਣ ਦੇਣੀ ਕਿੱਥੋਂ ਸੀ ਪੈਂਦੀ ਸੱਤੇ ਹੀ ਕਰਮ ਸਿੰਘ ਸਾਖਰੀ ਸੁਣਾ ਦੀ ਲੈ ਬਈ ਸੁਣ ਲਾ ਮੇਰੀ ਇੱਕ ਗੱਲ 100 ਹੱਥ ਰੱਸਾ ਸਿਰੇ ਤੇ ਕਹਿੰਦੇ ਜਾਂ ਤਾਂ ਸਾਰੀ 600 ਦੀ ਰਕਮ 4 ਦਿਨਾਂ ਦੇ ਅੰਦਰ ਤਾਰ ਦੇ ਨਹੀਂ ਤਾਂ ਫਿਰ 5 ਨੂੰ ਤੇਰੀ ਗਾਂ ਦਾ ਰੱਸਾ ਮੈਂ ਲੈ ਜਾਣਾ ਬਸ ਗਾਂ ਤੇਰੀ 600 ਤੋਂ ਪੈਸਾ ਵੱਧ ਨੀ ਆ ਬੈਠਾ ਚਰਨੀ
ਮਤਲਬ ਸੇਠ ਧਰਮ ਸਿੰਘ ਦੀਆਂ ਗੱਲਾਂ ਸੁਣ ਕੇ ਜਬਰੇ ਦੀਆਂ ਪਾਥਲੀਆਂ ਹੇਠ ਚੰਗਿਆਰੇ ਬਣ ਲੱਗੇ। ਗਾਂ ਉਹਨੇ ਧੀਆਂ ਨੂੰ ਪਾਲੀ ਸੀ, ਜਿਵੇਂ ਕਰਮ ਸਿੰਘ ਉਹਦੀ ਧੀ ਨੂੰ ਕੋ ਕਹਿ ਤਾ, ਇੱਕ ਗਾਂ ਤਾਂ ਉਹਨੇ ਘਰ ਦਾ ਬੰਨ ਸੀ, ਗਾਂ ਘਰ ਦਾ ਸ਼ਿੰਗਾਰ ਸੀ, ਸਾਰਾ ਦਿਨ ਦੁੱਧ ਵਾਫਰ ਰਹਿੰਦਾ, ਤੇ ਗਾਂ ਦੇ ਨਾਲ ਕੀ ਸੀ ਬੋਲਿਆ ਨਾ ਫਿਰ ਦੱਸ ਹੁਣ। ਚਰਨੀ ਨੇ ਬਹੀ ਉੱਤੇ ਡੋਰ ਬਲੇਡ ਦੀ ਵੱਖਰੇ ਕਾਗਜ਼ ਉੱਤੇ ਹਿਸਾਬ ਜਿਹਾ ਕਰਤਾ, ਬਹੀ ਦੇ ਵਿੱਚ ਜਬਰੇ ਦੇ ਨਾਮ ਵਾਲੀ ਥਾਂ ਤੇ ਰੱਖਤਾ। ਕਰਮ ਸਿੰਘ ਤੇ ਚਰਨੀ ਦੋਵੇਂ ਉਹਦੇ ਵੱਲ ਲਗਾਤਾਰ ਝੱਕਦੀ ਸੀ। ਕਰਮ ਸਿੰਘ ਦੀ ਨਿਗਾਹ ਤਿੱਖੇ ਪੀਰ ਵਾਂਗੂ ਜਬਰੇ ਦੇ ਲੂਣ ਨੂੰ ਬਿੰਦ ਰਹੇ ਸੀ। ਖੜਾ ਹੋਣ ਲੱਗਿਆ ਨੇ ਮੁਰਦਾ ਜਿਹਾ ਆਵਾਜ਼ ਦੀ, ਕੋਈ ਨੀ ਮੈਂ ਮਖਤਿਆਰ ਨਾਲ ਸਲਾਹ ਕਰਦਾ, ਤੜਕੇ ਆਉਣਾ ਤੁਹਾਡੇ ਘਰੇ। ਫਿਰ ਘਰ ਕਿੱਥੇ? ਮੈਂ ਕਿਤੇ ਬੈਠਾ, ਪਿੰਡ ਨੀ ਰਹਿੰਦਾ ਅੱਜ, ਮੈਂ ਤਾਂ ਹੁਣੇ ਤੁਰਨ ਵਾਲਾ, ਕੋਠੇ ਕੀ ਦੂਰ ਨੇ, ਆ ਖੜੇ ਨੇ ਉਹ ਕੋਠੇ, ਉੱਥੇ ਆਜੂ ਮੈਂ। ਜਬਰਾ ਉੱਥੇ ਭੱਜਣ ਦੇ ਕਾਲ, ਕਿਵੇਂ ਕਰ ਲਾ ਤੈਨੂੰ ਸੁਣਾਤੀ ਕਰਮ ਸਿੰਘ ਨੇ, ਜੇ ਤੂੰ 600 ਨਹੀਂ ਬੋਲਦਾ ਭਾਈ ਮੈਂ ਖੋਲਾਂਗਾ। ਮੁੰਡਾ ਵੀ ਤੇਰਾ ਹੁਣ ਸੁੱਖ ਨਾਲ ਗੱਭਰੂ ਹੈ, ਝੂਰੀ ਦੀ ਭੱਠੀ ਕੋਲ ਕੱਲ ਮੈਂ ਖੜਾ ਦੇਖਿਆ ਸੀ, ਕਰਮ ਸਿੰਘ ਨੇ ਜਬਰੇ ਨੂੰ ਕਿਹਾ। ਹਾਂ ਚੌਥੀ ਤੇ ਫੜਨ ਆਇਆ। ਜਬਰੇ ਨੂੰ ਹੈਰਾਨੀ ਹੋਈ, ਬਿਆਜੂ ਪੈਸਿਆਂ ਦਾ ਖਿਆਲ ਕਰਦਾ ਕਰਮ ਸਿੰਘ, ਗਾਂ ਤੇ ਪੁੱਤ ਵੀ ਦੇਖਦਾ, ਖਾਸਾ ਅੜਾ ਰਿਹਾ, ਹੁਣ ਤਾਂ ਛੋਲਾ ਵੀ ਲੱਗਦਾ ਬੀਹੀ ਚ ਖੇਡਦਾ ਦੇਖਿਆ ਮੈਂ। ਹਾਂ ਕਿਰਪਾ ਵਾਹਿਗੁਰੂ ਦੀ, ਜਬਰੇ ਨੇ ਹੱਥ ਗੱਲ, ਢਾਂਡੇ ਚਾਰ ਨਾਲ ਤਾਂ ਹੋਇਆ ਪਿਆ, ਮੈਂ ਕਹਿੰਦਾ ਮਾਲ ਤਾਂ ਚਾਰ ਦਿਆ ਕਰੂ ਜਾਂ ਇੱਕ ਹੋਰ ਕਰ, ਕੀ ਉਹਨੂੰ ਪਾਲੀ ਰਖਾ ਮੇਰੇ ਨਾਲ, ਸਾਡਾ ਪਾਲੀ ਭੱਜ ਗਿਆ, ਚੱਲ ਇਉਂ ਕਰ ਲੈ ਗਾਹ ਨੂੰ 600 ਤੇ ਵਿਆਜ ਨੀ ਲੈਂਦੇ, ਜਦੋਂ ਮਰਜ਼ੀ ਲਾ ਦੀ, ਮੁੰਡਾ ਮੇਰੇ ਕੋਲ ਰਹੇ ਤੇਰਾ, ਦੋਨੇ ਵਕਤਾਂ ਦੀ ਰੋਟੀ, 6 ਮਹੀਨੇ ਲੀੜਾ ਕੱਪੜਾ ਦੇਊ, ਚੱਲ ਇਉਂ ਕਰ ਲੈ। ਪਤਾ ਜੀ ਉਹ ਤਾਂ ਕਰਮ ਸਿਆ ਚੌਥੀ ਚ ਪੜਦਾ, ਮੈਂ ਕਹਿੰਦਾ ਪੜ੍ਹ ਜੇ, ਜੇ 10 ਕਰ ਲਏ ਕਿਸੇ ਟੁਕੜੇ, ਕਿਸੇ ਟੁਕੜੇ ਤੇ ਹੋ ਜੂ, ਛੱਡ ਇਹ ਤਾਂ, ਇਹ ਜਵਾਕਾਂ ਨੇ ਕਿਤੇ ਦਫ਼ਤਰ ਜਾਣਾ, ਇਹੀ ਹਨੇਰਾ ਧੋਣਾ, ਤੁਹਾਡੀਆਂ ਪੀੜੀਆਂ ਧੋਂਦੀਆਂ ਆਈਆਂ ਨੇ, ਤੂੰ ਛੱਡ। ਉਹ ਤਾਂ ਗੱਲ ਠੀਕ ਹੈ ਕਰਮ ਸਿਆ, ਪਰ ਕੀ ਹੈ, ਚੰਗਾ ਤੂੰ ਆਪਣਾ ਦੇਖ, ਊਂ ਕਰ ਲੈ, ਜਾਂ ਗਾਂ ਦੇ ਦੀ ਜਾਂ ਪਾਲੀ ਬਣਾ ਦੇ ਮੁੰਡਾ। ਨਿਖੜ ਗਏ ਸਾਰੀ ਰਾਤ ਜਬਰਾਂ ਤੇ ਮਖਤਿਆਰੋ ਖੋਜਰਦੇ ਰਹੇ, ਕੀ ਕੀਤਾ ਜਾਵੇ, ਗਾਂ ਦਿੱਤੀ ਜਾਵੇ ਪੜ੍ਹਾਈ ਛੁਡਾ ਕੇ, ਜਾਂ ਬੂਟੇ ਨੂੰ ਪਾਲੀ ਲਾਇਆ ਜਾਵੇ। ਬੂਟਾ ਉਹਨਾਂ ਦੇ ਕੋਲ ਹੀ ਕੂਕ ਸੁੱਤਾ ਪਿਆ, ਜਦ ਬੂਟੇ ਨੂੰ ਪਾਲੀ ਲਾਉਣ ਦੀ ਗੱਲ ਛਿੜਦੀ, ਦੋਵੇਂ ਜੀ ਝੋਰਾ ਕਰਦੇ ਮੂੰਹ ਵੱਲ ਦੇ, ਭੋਰਾ ਭਰ ਜਵਾਕ 9 ਸਾਲਾਂ ਦਾ ਮੰਜੇ ਤੇ ਪਿਆ, ਮਾਪੇ ਦੇਖਦੇ ਅੰਦਰੋਂ ਕਸੀਸ ਨਿਕਲਦੀ, ਜਦੇ ਗਾਂ ਰੰਭਦੀ ਫਿਰ ਉਹ ਗਾਂ ਵੱਲ ਹੁੰਦੇ। ਬੂਟੇ ਨੂੰ ਪਾਲੀ ਰਲਾਉਂਦੇ ਤਾਂ ਪੜ੍ਹਾਈ ਰਹਿ ਜਾਣੀ ਸੀ, ਤੇ ਬਸ ਫਿਰ ਪਾਲੀਆਂ ਤੋਂ ਸੀਰੀ, ਸੀਰੀ ਤੋਂ ਬਸ ਨਸ਼ਾ ਪੱਤਾ ਤੇ ਖਤਮ, ਅਖੀਰ ਵੇਲਦਾ ਤੇ ਬੂਟੇ ਨੂੰ ਘਰ ਰੱਖਦੇ ਤੇ ਗਾਂ ਦਾ ਰੱਸਾ ਖਲਾਉਂਦੇ, ਫਿਰ ਦੁੱਧ ਤੋਂ ਠੂਠਾ ਲਈ ਕਿਹਦੇ ਫਿਰਦੇ। ਜਬਰਾ ਗਿਣਤਾਂ ਮਿਣਤੀਆਂ ਕਰਦਾ ਰਿਹਾ, 7 ਸਾਲ ਦਾ ਮੁੰਡਾ ਅੱਜ ਮਾਤਾਂ ਪਾਸ ਕਰੂ, ਫਿਰ ਸਿਖਲਾਈ ਦਾ ਕੋਰਸ ਕਰੂਗਾ, ਸਿਖਲਾਈ ਕੋਰਸ ਦਾਖਲਾ ਮਿਲਣਾ, ਜੇ ਨਾ ਕੋਰਸ ਹੋਇਆ ਫਿਰ ਨੌਕਰੀ ਤੇ ਲੱਗਣ ਦਾ ਭਰੋਸਾ ਹੈ ਕਿ ਦੁਨੀਆਂ ਪੜ੍ਹਾਈ ਔਖਾ, ਫਿਰ ਇਹ ਕਿਵੇਂ ਹੋਊ, ਜਾਂ ਪੜ੍ਹ ਜੂਗਾ ਗਾ, ਨੌਕਰੀ ਨਾ ਮਿਲੀ ਫਿਰ ਕੀ ਹੋਊ, ਐਵੇਂ ਕਿਵੇਂ ਕਰਾਂਗੇ ਆਪਾਂ ਫਿਰ। ਉਹ ਤੂੰ ਕੋਈ ਨਾ ਦੇਖਦੇ ਆ, ਦੇਖਣਾ ਕੀ ਹੈ, ਸਵੇਰੇ ਤਾਂ ਉਹ ਦਰਾਂ ਮੂਹਰੇ ਖੜਾ ਹੈ, ਤੇ ਕੀ ਕਰਾਂਗੇ, ਅੱਧੀ ਰਾਤ ਤੋਂ ਸਮਾਂ ਹੋ ਗਿਆ, ਮੰਜੀਆਂ ਤੇ ਵਾਰ ਵਾਰ ਬੈਠੇ, ਨੀਂਦ ਪਤਾ ਹੀ ਨਹੀਂ ਕਿਤੇ, ਉਹ ਕਿਸਮਤ ਨੂੰ ਲਾਣ ਤਾਂ ਪਾਉਂਦੇ ਰਹੇ, ਬੈਠੇ ਬਿਠਾਏ ਮੰਜੀਆਂ ਤੇ ਟੇਢੇ। ਦੂਜੇ ਦਿਨ ਸੰਦੇਹਾਂ ਹੀ ਬੂਟੇ ਨੂੰ ਨਾਲ ਲੈ ਕੇ ਜਬਰਾ ਘਰੋਂ ਤੁਰ ਪਿਆ, ਉਸਨੂੰ ਦੇਖ ਕੇ ਉਹਦਾ ਮਨ ਡਿਗੂ ਡਿਗੂ ਕਰਦਾ, ਬੂਟੇ ਦਾ ਚਿਹਰਾ ਚਮਕਿਆ ਹੋਇਆ, ਉਹਦੀਆਂ ਅੱਖਾਂ ਡਿੱਗੀਆਂ, ਹੌਲੀ ਹੌਲੀ ਤੁਰਦਾ, 5-7 ਕਰਮ ਚੱਲਣ ਤੋਂ ਬਾਅਦ ਜਬਰਾ ਬੂਟੇ ਨੂੰ ਨਾਲ ਰਲਾਉਂਦਾ, ਫਿਰ ਪਿੱਛੇ ਰਹਿੰਦਾ, ਜਵਾਕ ਨੂੰ ਫੇਰ ਨਾਲ ਰਲਾਉਂਦਾ। ਜਬਰਾ ਸੋਚਦਾ ਵੀ ਕੀ ਉਮਰ ਆ ਯਾਰ, ਇਹ ਕਿਵੇਂ ਮੱਝਾਂ ਚਾਰੂਗਾ, ਬਹੁਤ ਨਿਆਣਾ, ਤਾਂ 9 ਸਾਲ ਦਾ ਵੀ ਹੋਇਆ, ਹੱਥ ਨਿੱਕੇ ਨਿੱਕੇ ਹੱਥ ਪੈਰ ਡੱਕੇ ਆ ਰਹੀਆਂ, ਪਤਲੀਆਂ ਲੱਤਾਂ, ਮਲੂਕ ਦੀ ਜ਼ਿੰਦਗੀ, ਕੀ ਕਰਾਂਗੇ, ਗਾਂ ਦੇ ਦਿਆਂ ਯਾਰ, ਗਾਂ ਤੋਂ ਬਿਨਾਂ ਫਿਰ ਦੁੱਧ ਤਾਂ ਕੀ ਕਰਾਂਗੇ, ਇਹਨੇ ਕਿਹੜਾ ਅਫਸਰ ਲੱਗਣਾ, ਇਹਨੂੰ ਹੀ ਲਾ ਦਿੰਦੇ ਆ। ਮੁੰਨੇ ਸਿਰ ਤੇ ਉਂਗਲ ਉਂਗਲ ਕਰਚਿਆਂ ਉੱਤੇ ਮਾਂ ਨੇ ਨਵਾਂ ਨਕੋਰ ਜਾਲਖੀ, ਮਲਮਲ ਦਾ ਪਿਆਜੀ ਦੁਪੱਟਾ ਬੰਨਤਾ, ਅੱਡੀਆਂ ਤੇ ਕੋਰਾਂ ਤੇ ਗੰਢੀ ਹੋਈ ਸਰੋਂ ਦੇ ਤੇਲ ਨਾਲ ਚੋਪੜੀ ਪੁਰਾਣੀ ਮੰਡੀ ਜੁੱਤੀ ਉਹਨੇ ਪੈਰਾਂ ਤੇ ਮਮੂਲਿਆ ਜਿਹਾ ਚੀਕ ਚੜਾਉਣ ਕਰਕੇ ਭੀੜੀ ਹੋ ਗਈ। ਗੁੜ ਦੀਆਂ ਬਰੀਕ ਰੂੜੀਆਂ, ਬਿਨਾਂ ਘਿਓ ਤੋਂ ਕੁੱਟੀ 3 ਰੋਟੀਆਂ ਦੀ ਚੂਰੀ ਸਮੋਸੇ ਚ ਲੜਕੇ ਲੜ ਬੰਨ ਕੇ ਬੂਟੇ ਦੇ ਪਾ ਦੇ, ਠੁੰਮ ਠੁੰਮ ਕਰਦਾ ਉਹ ਜਬਰੇ ਦੇ ਨਾਲ ਤੁਰਿਆ ਜਾਂਦਾ, ਪਰ ਜਦੋਂ ਉਹ ਪਿੱਛੇ ਰਹਿਣ ਦਾ ਅਹਿਸਾਸ ਹੁੰਦਾ, ਜਬਰਾ ਰੋਕ ਕੇ ਉਹਨੂੰ ਫੇਰ ਨਾਲ ਬਿਠਾਉਂਦਾ। ਵਿਸਾਖ ਜੇੜ ਦੀ ਰੁੱਤ ਸੀ, ਬੂਟੇ ਨੂੰ ਕਰਮ ਸਿੰਘ ਦੀ ਕੋਠੀ ਛੱਡਣ ਜਬਰਾ ਜਾ ਰਿਹਾ ਸੀ। ਜਬਰਾ ਜਿਵੇਂ ਕਰਮ ਸਿੰਘ ਦਾ 600 ਰੁਪਈਆ ਸੀ ਰਕਮ ਦੇ ਵਿਆਹ ਚ, ਬੂਟੇ ਨੇ ਹੁਣ ਕਰਮ ਸਿੰਘ ਦੀਆਂ ਮੱਝਾਂ ਚਾਰਨੀਆਂ, ਘੱਟੋ ਘੱਟ 6 ਮਹੀਨੇ ਦਾ ਚਾਰਨੀਆਂ, ਫਿਰ ਜਦ ਵਿਆਜੂ ਪੈਸਾ
ना उतरे फिर पता नहीं मझा चारा से उस चलू नहीं फिर गां लै जू छे महीने बाद जे पुत ने ना चारी। धर्म सिंह के खेतों में आथण उगण और निके मोटे काम भी इनू करने पैने। रात को कोठी सौना जबरे ने घरे नहीं बूटे ने घरे नहीं आना रोटी टुक भी उठे अठी दसी दिन पिंड गेड़ा मारना सी। जबरा सूई दे पुल ते आके बह गया मगर आए बूटे नू हाक मार के आया पुत ओए बैठ पुल ते। फिर बूटा पुल ते मूहरे पुल दी सूए दे पुल ते बैठे ने बूटे नू जफ्फी पा के कोल बिठा लिया। लाया करेगा मइया दे गेड़े पुत। बूटे ने हां च थले नू सिर कर मां जा मां नू याद करया करेगा। नाल ही जबरे ने सोचा ये भी पूछने वाली गल बूटा भी जबरे वाल झकना जिवें कह रहा है बापू ये कोई पूछने वाली गल है। सूई दे दोने पासे खड़िया उच्ची उच्चे टालियां दे पत्ते हरे कसूर सी ठंडी ठंडी हवा चलती सी। बूटा सोचदा सोचदा सुम जमा ही सुन हो गया। जिते बाहर कोई कोई किसान दाने कढ़दा किधरे कोई कुछ करदा कोई सूए का लगातार बहिंदा पानी भी लगता बूटा कदे जबरे जबरा कदे बूटे वल झकदा ते बूटा हौली दे के कह के जबरे नाल बह गया। ਵਿਹੜੇ ਚੋਂ ਲੱਗਦੇ ਦੋਵੇਂ ਤਿੰਨ ਅਖਬਾਰਾਂ ਦੇ ਬਹੁਤੇ ਸਾਰੇ ਜਵਾਕ ਸਕੂਲ ਪੜ੍ਹ ਜਾਂਦੇ ਦੇਖਦੇ ਦੇਖਦੇ ਉਹਦੇ ਦਿਮਾਗ 'ਚ ਗਿਆ ਜਬਰੇ ਦਾ ਵੀ ਯਾਰ ਫਲਾਣੇ ਦਾ ਮੁੰਡਾ ਫਲਾਣੇ ਦਾ ਮੁੰਡਾ ਇੱਕ ਮਾਸਟਰ ਲੱਗ ਗਿਆ ਇੱਕ ਪਟਵਾਰੀ ਲੱਗ ਗਿਆ ਚੱਲ ਸਾਡੇ ਵਾਲੇ ਨੇ ਇਹਨੇ ਕਿੱਥੇ ਪੜ੍ਹਨਾ ਹੈ ਇਹਨੂੰ ਤਾਂ ਇੱਥੇ ਹੀ ਲਾਉਂਦੇ ਹਾਂ ਛੇ ਮਹੀਨੇ ਵਿਆਜ ਤਾਂ ਲੁਕੂ ਛੇ ਮਹੀਨੇ ਬਾਅਦ ਦੇਖਾਂਗੇ। ਜਬਰਾ ਬੈਠਾ ਬੈਠਾ ਕਹਿੰਦਾ ਉਹ ਤੂੰ ਪੜ੍ਹ ਕੇ ਵੀ ਰਾਜੀ ਹੈ। ਮੁੰਡੇ ਦੀਆਂ ਅੱਖਾਂ ਜਿਵੇਂ ਚਮਕੀਆਂ ਚਿਹਰਾ ਜਿਵੇਂ ਮੀਂਹ ਧੋਤੇ ਫੁੱਲ ਬਣ ਲਿਆ। ਉਹਦੇ ਜਮਾਤੀ ਮੁੰਡੇ ਗਿੰਦਰੀ ਟੂੰਡਾ ਤੇ ਪਾਖਰ ਕਿੰਨੇ ਚਾਨਾ ਪੜ੍ਹਦੇ ਸੀ ਉਹ ਤਿੰਨਾਂ ਤੋਂ ਹੁਸ਼ਿਆਰ ਸੀ। ਉਹ ਹਟ ਗਿਆ ਤਾਂ ਉਹ ਤਾਂ ਮਨੀਟਰ ਦੂਜੇ ਬਣ ਜਾਣਗੇ ਹੁਣ ਉਹ ਮਨੀਟਰ ਆ। ਸਭ ਤੋਂ ਪਹਿਲਾਂ ਸਵਾਦ ਜਬਰੇ ਨੂੰ ਮਹਿਸੂਸ ਉਧਰੋਂ ਜਬਰੇ ਨੂੰ 600 ਰੁਪਇਆ ਮਹਿਸੂਸ ਹੋ ਰਿਹਾ ਸੀ। ਕਰਮ ਸਿੰਘ ਕੱਲ ਨੂੰ ਵਿਹੜੇ ਚ ਆ ਕੇ ਸੱਥ ਚ ਖੜ ਕੇ ਰੌਲਾ ਪਾਊ ਸਾਰੇ ਵਿਹੜੇ ਦੇ ਘਰਾਂ ਚ ਬਹੁਤ ਉਹਦਾ ਧੂੰਆਂ ਰੋਲ ਤੇ ਨਾਲ ਗਾਂ ਜੇ ਦੇਤੀ ਤਾਂ ਮੁੜ ਕੇ ਪਸ਼ੂ ਨਹੀਂ ਜੋੜਨਾ। ਮੁੰਡੇ ਨੂੰ ਕੰਮ ਚ ਨਾ ਪਾਇਆ ਅੱਗੋਂ ਘਰ ਦਾ ਖਰਚ ਕਿਹਨੇ ਤੋਰਨਾ। 7-8 ਸਾਲ ਕਿੱਥੇ ਪਏ ਉਦੋਂ ਪਹਿਲਾਂ ਤਾਂ ਇਹਨੇ ਸੀਰੀ ਬਣ ਜਾਣਾ ਉਹ 10 ਸਾਲਾਂ ਨੂੰ 10ਵੀਂ ਕਰਕੇ ਜਾਨੂੰ ਮਾਸਟਰੀ ਦਾ ਕੋਰਸ ਬਣਨੂੰ ਜਾਨੂੰ ਤਾਂ ਮੇਰਾ ਬੂਟਾ ਸੀਰੀ ਬਣ ਜਾਣਾ ਪੂਰਾ। ਬਾਅਦ ਚ ਇੱਕ ਤੋਂ ਹਟਾ ਕੇ ਜੱਟ ਨੂੰ ਵੱਧ ਪੈਸਿਆਂ ਦੇ ਕਰਮ ਸਿੰਘ ਦੇ ਲਾ ਕੇ 600 ਸੀਰ ਦਾ ਇੱਕ ਸਾਲ ਚ ਹੀ ਕਿਸੇ ਤਕੜੇ ਜੱਟ ਨਾਲ ਲੜਾਉ ਉੱਥੋਂ ਪੈਸਾ ਆਊ ਨਾਲ ਮੈਂ ਬੇਲਦਾਰ ਬਣਿਆ ਹੋਇਆ ਘਰ ਤੋਰ ਲੈਣਾ ਗਾਂ ਅਸੀਂ ਘਰੇ ਰੱਖਣੀ ਆ ਹੌਲੀ ਹੌਲੀ ਸਾਰਾ ਭਾਰ ਲਾ ਦਾਂਗੇ ਆਪਾਂ ਆਪਾਂ ਨੂੰ ਵਿਦਿਆ ਕਿੱਥੇ ਭਾਈ ਚੱਲ ਉੱਠ। ਜਬਰੇ ਨੇ ਜੰਗਾ ਸਾਹ ਲਏ ਤੁਰਿਆ ਜਾਂਦਾ ਕਰਮ ਸਿੰਘ ਇਹ ਕੋਠਿਆਂ ਚਲੇ ਗਿਆ। ਕਰਮ ਸਿੰਘ ਬਾਹਰ ਤਖ਼ਤ ਪੁੱਛ ਉੱਥੇ ਡਾਹੀ ਬੈਠਾ ਜਿੱਥੇ ਗਰਨੇ ਕੱਢਦਾ ਜਿੱਥੋਂ ਗੋਰੀ 3 ਸਾਲ ਪਹਿਲਾਂ ਕਣਕ ਦੀ ਲਈ ਤੇ 100 ਰੁਪਇਆ 600 ਚ ਬਣ ਆ ਗਿਆ। ਵੱਲਾ ਆ ਜਾਓ ਲੈ ਬੂਟੇ ਨੂੰ ਵੀ। ਬੂਟਾ ਸਾਹਮਣੇ ਖੜਾ ਸੀ ਉਹਨੂੰ ਨੀ ਸੀ ਪਤਾ ਮੂਹਰੇ ਕੀ ਆ ਕੀ ਹੋ। ਮੈਂ ਵੀ ਮੱਲਾ ਗੱਲ ਹੋ ਗਈ ਇਹ ਹੁਣ ਬੂਟੇ ਨੂੰ ਛੱਡ ਜਾ ਮੋਟਰ ਤੇ ਸੌਗੂ ਇਹ 4th-5th ਦਿਨ ਇਹਨੂੰ ਘਰੇ ਭੇਜਿਆ ਕਰੂ ਮੈਂ ਮਾਂ ਨੂੰ ਆਪਣੀ ਨੂੰ ਮਿਲਿਆ ਕਰੂ ਪੈਣਾ ਤੂੰ ਮੋਟਰ ਤੇ 6 ਮਹੀਨੇ ਬਾਅਦ ਕੱਪੜਾ ਦਿਆ ਕਰਾਂਗੇ ਤੇ ਰਾਮ ਦੇ ਨਾਲ ਆਪਣਾ ਮੱਝਾਂ ਦੇ ਗੇੜੇ ਲਾਵੇ ਤੇ 6 ਮਹੀਨੇ ਤੈਨੂੰ ਵਿਆਜ ਦੀ ਗੱਲ ਨੀ ਹੈ। ਕਸਾਈ ਜਿਵੇਂ ਬੱਕਰੇ ਨੂੰ ਟੋਹਦਾ ਹੈ ਕਰਮ ਸਿੰਘ ਬੂਟੇ ਵੱਲ ਝਾਕਦਾ ਸੀ ਜਬਰਾ ਦੋਨਾਂ ਦੇ ਗੱਭੇ ਖੜਾ ਸੀ। ਬੂਟੇ ਨੇ ਬਰਾਬਰੋਂ ਆ ਕੇ ਪਿਓ ਦੇ ਪੱਟ ਨੂੰ ਜੱਫੀ ਪਾ ਲਈ। ਜਬਰੇ ਨੂੰ ਐਂ ਲੱਗਿਆ ਜਿਵੇਂ ਪੱਟ ਨੂੰ ਨਹੀਂ ਕੋਈ ਜਿਵੇਂ ਨਿਓਲ ਕੋਈ ਚੜ ਗਿਆ ਹੁੰਦਾ ਖੜ ਗਿਆ ਹੁੰਦਾ ਪੈਰ ਖੜ ਗਏ ਬੂਟੇ ਦੇ। ਬੂਟੇ ਨੇ ਸੋਚਿਆ ਵੀ ਜਵਾਕ ਮੇਰਾ 9 ਸਾਲ ਦਾ ਰਾਤ ਨੂੰ ਕਿਹਦੇ ਨਾਲ ਬੋਲਾਂਗੇ ਛਾਲਾਂ ਮਾਰਦਾ ਕੰਧਾੜੀਆਂ ਚੱਕਦੀ ਹੈ ਇੱਧਰੋਂ ਤੇ ਉੱਧਰੋਂ ਜੇ ਬੂਟਾ ਲੱਗਦਾ ਤਾਂ ਗਾਂ ਲਾਊ ਗਾਂ ਨੀ ਛੱਡਦਾ ਬੂਟਾ ਜਾਊ ਦੋਨੇ ਨੀ ਦਿੰਦਾ ਬਸ ਪਹੇ ਜਾ ਕੇ ਗੱਲ ਕਰੀ ਕੀ ਬਣੂਗਾ ਕੱਲ ਨੂੰ ਤਾਂ ਸੱਚਾ ਨਾਸ ਜਿਹਦੇ ਜਗਰੇ ਦੇ ਦਿਮਾਗ ਦੇ ਵਿੱਚ ਇੱਕ ਮਨ ਸੋਚ ਤੇ ਮੈਂ ਵਿਆਜ ਲੈ ਕੇ ਜੰਮਿਆ ਤਾਂ ਲੈ ਲਿਆ ਕਣਕ ਦੇ ਦਾਣੇ ਤਾਂ ਗੱਲ ਕੀ ਹੋਈ 300-100 ਰੁਪਈਏ ਦਾ 300 ਦਾ 600 ਬਣਾਈ ਬੈਠਾ 6 ਮਹੀਨੇ ਚ ਇਹ ਬਹੀਆਂ ਬੂਹੀਆਂ ਤੇ ਤਾਂ ਬੂਟਾ ਜਦ ਲੱਗ ਗਿਆ ਤਹਿਸੀਲਦਾਰ ਸਿੱਧੀਆਂ ਲਾਈਨਾਂ ਫੇਰ ਤੂੰ ਮੈਂ ਕਰ ਪਾਲਣ ਦੇ ਇਹਨੂੰ ਰੌਲਾ ਅੱਗੇ ਕਿਹੜਾ ਮਹਾਰਾਜਾ ਪਟਿਆਲਾ ਆ ਕੇ ਦਰਾਂ ਚ ਬਹਿੰਦਾ ਕੀ ਹੋਊ ਬੇਲਦਾਰ ਦਾ ਬੇਲਦਾਰਾ ਪੁੱਤ ਤਾਂ ਪੜੂ। ਬੂਟੇ ਦੀ
ਉਂਗਲ ਫੜ ਕੇ ਜਦ ਪਿੱਠ ਕਰਕੇ ਜਮਾ ਬੁਲਾਇਆ। ਕਰਮ ਸਿੰਘ ਕਹਿੰਦਾ ਮੈਂ ਤੈਨੂੰ ਕੀ ਕਿਹਾ, ਕਹਿੰਦਾ ਜਿਹੜਾ ਕੋਈ ਮਰਜ਼ੀ ਕਹਿਤਾ ਹੋਵੇ, ਬੂਟੇ ਨੇ ਨੀ ਪਾਲੀ ਬਣਨਾ, ਨਾਲੇ ਗੱਲ ਸੁਣ ਲੈ, ਆ ਕੇ ਕਰ ਲਈ ਜਿਹੜਾ ਛੱਪੜੀ ਵਿਹੜੇ ਚ ਰੌਲਾ ਪਾਉਣਾ ਉਹ ਵੀ ਪਾ ਲਈ, ਲਾਹ ਲਈ ਲੂਲਾਂ ਜਿਹੜੀਆਂ ਤੇ ਗਾਂ ਨੂੰ ਗਾਂ ਵੱਲ ਝਾਕਿਆ ਤਾਂ ਮੈਥੋਂ ਮਾੜਾ ਕੋਈ ਨੀ, ਚਲੋ ਬੂਟਿਆ। ਤੁਰਿਆ ਜਾਂਦਾ ਜਬਰਾ ਗਰਦੜ ਆਉਂਦਾ ਜਾਂਦਾ ਸੀ। ਕਰਮ ਸਿੰਘ ਦੇ ਹੱਥਾਂ ਦੇ ਗਰਨੇ ਜਿਹੜੇ ਪਹਿਲਾਂ ਕੱਢਣੋਂ ਟੁੱਟੇ ਸੀ, ਇਸ ਜਾਂ 100 ਰੁਪਇਆ ਦਿੱਤਾ ਸੀ, ਹੱਥ ਚ ਗਰਨੇ ਫੜੇ ਹੋਏ ਸੀ ਤੇ ਹੁਣ ਅਗਲੇ ਪੈਂਤੜੇ ਲਈ ਕਰਮਾ ਸੋਚ ਰਿਹਾ ਸੀ ਕਰਮ ਸਿੰਘ। ਤੇ ਜਬਰਾ ਲੈ ਕੇ ਬੂਟੇ ਨੂੰ ਸੂਰੇ ਵਾਲੀ ਪੁਲੀ ਟੱਪ ਤੇ ਆਪਣੇ ਵਿਹੜੇ ਨੂੰ ਆ